स्वागत करते हैं जी एक बार फिर आप सब दा अज दे रिलीजियस सेगमेंट विच गुरबाणी अध्ययन दे वखरे वखरे पड़ा हन ओ की हन आओ इस संबंध में जानकारी लेने आ कैप्टन यशपाल सिंह जी तो जिहड़े कि साढ़े कोल इत्थे अज मेहमान हन अते इंडिया तो इत्थे आ के यह सिखी का प्रचार कर रहे हैं। स्वागत करते हैं कैप्टन यशपाल सिंह का। कैप्टन साहब जी आए वाहेगुरू जी का खालसा वाहेगुरू जी की फतेह। सो गुरबाणी अध्ययन के जिहड़े वखरे वखरे पड़ा ने जी उस संबंध में सानू दसो की हन जी। वैसे तो कोई ये फॉर्मल तौर पर इदा पड़ा नहीं बने हुए पर जिवें एक स्पिरिचुअल जर्नी होंदी है कोई भी जिदा असी कि उत्ते जाना है तो उहदियां पौड़ियां होंदियां। बिल्कुल ठीक है जी। सो इसी तरह गुरबाणी भी जिहड़ा शिखर है उत्थे तक पहुँचने के भी कुछ स्टेजिज़ हैगे ने ते उन्हां नूं थोड़ा असी मतलब वंडन की कोशिश की अपने तजर्बे तो या आम किताबों तो पढ़ के जी। सो इस तरह की सब तो पहले जो स्टेज होंगे वो तो सुनना ही होंगे। ठीक। एक छोटा बच्चा जो जिन्हों माँ गुरुद्वारे लेके जाती है वो कन्नी भी रामकली महला पंजवां सोरठ महला पंजवां या आनंद पिया मेरी माँ है जिहड़े बंदे ने कभी गुटका खोल के नहीं वेख्या कभी फॉर्मल तौर पर बाणी नहीं पढ़ी वो भी कन्नी है थोड़े बहुत बोल जड़े ने बाणी दे पै ही जाते हैं। यह पहला स्टेज होंगे सुनना। ठीक है। फिर सुन के ही बंदा कई बार बोलन भी लग जाता है या गुनगुना भी लग जाता है गाण भी लग जाता है। कई बार छोटे बच्चों ही असी काफ़ी सारे शब्द भी कंठ करा दें वो कारे मेहमान गा के सुना देने या स्कूल या अपने गुरुद्वारा साहब एक प्रोग्राम सुना देंगे ने। फिर अगला स्टेज आ जाता है पढ़ना जोड़े कोई भागा वाले ने जो माता पिता इंस्पायर कर दें या अंदरों की जाग लग जाए तो फिर वो बाणी पढ़नी शुरू कर देंगे ने जी। एक होर स्टेज ये जुड़े हुआ है उन्होंने कहने मेमोराइजिंग कंठ करना। राइट। इतने मैं कैनेडा का तो पता नहीं पर इंडिया में काफ़ी संस्थावं इदा का कंपीटिशन करा ने गुरबाणी कंठ मुकाबले भी उत्थे असी देखे ने लुधियाने एक बच्ची उन्होंने मैं शायद काफ़ी सारी बाणिया मतलब कि 50 के करीब बाणिया उन्होंने पूरा सुखनी साहब जाप साहब जपजीत साहब पूरा आनंद साहब बड़िया सारिया बाणिया उस बच्ची कंठ और वड्डी गल है कि वह बच्ची अकैडमिकली भी एक्सेल करती है। ठीक। सो इतने कंठ करन नाल मैं एक चीज़ नाल जोड़ना चाहवागा कि जे असी बच्चों बाणी कंठ नाल जोड़ांगे तो वह अकैडमिकली भी उन्हां दी जिहड़ी स्ट्रेंथ वधेगी क्योंकि मेमोराइज करन दे नाल तुहाडा माइंड शार्प हुंदा है फोकस बनता है कंसंट्रेशन बनती है तो यह जिहड़ी गुण हैगा यह जिहड़ी हुनर हैगा यह उन्हों का जोड़े दूजे विषय है उन्होंने पढ़न भी काम आता है। सो यह भी एक दूजे को कंप्लीमेंट कर दी चीज़ा पर हुण साडा जिहड़ा समाज है इस वेले सिख समाज इस पड़ाव दे आके एकदम आलमोस्ट रुक गया। हुण देखो बाणी पढ़ी पढ़ी जा रही है कई जगह पर कर्मकांड के नाते लड़ियाँ इको तरी पाठ 50 अखंड पाठ 51 अखंड पाठ 101 अखंड पाठ जी हालांकि गुरमत में ऐसा कोई लेना देना नहीं। गुरबाणी गाई पढ़ी जा रही है कई बंद ने सिर्फ इस चीज़ को पैसे का एक बना लिया उन्होंने देखा भी चलो होर कुछ नहीं तो यही कर लें तो कुछ 50-60 शब्द कंठ कर लेंगे कंपोजिशन सीख लेंगे तो चलो जी और रागी बन गए जी तो गाई भी बड़ी जा रही है हालांकि वो समझ नहीं ना कोई उन्होंने समझने का यत्न करता सुनने वाला जी तो जो गा रहा वो भी इस चीज़ की खेचल नहीं करता कि जो मैं गा रहा मैं पता तो हो घट छोट मैं की गा रहा जी। हूँ इतने आके यह जो इनर्शिया है यू एक ब्रेक करने की लड़ है। ओके। इस तो अगला स्टैप हैगा गुरबाणी में समझना वो तद शुरू होएगा जो मैं अपने आप में पूछागा मैं की गा रहा मैं की पढ़ रहा मैं की सुन रहा। ठीक। ये सानू जी मदद की लड़ पी टीके की मदद पै जाती है महान कोश की मदद पै जाती है मैं बल्कि कहूँगा इतने व्यूअर्स अजकल तो बड़े अच्छे ऐप्स बन गए हैं मेरे को एप्पल का फोन है वो एक ईश्वर माइक्रोमीडिया लोड कर लें व्यूअर्स बड़ा अच्छा ऐप हैगा तो मैं सोचा आम बंद पता है पर नहीं मैं सारे संगतों को दस रहा ईश्वर माइक्रोमीडिया उस तीन कोश है भाई वीर सिंह का कोश भी है डॉक्टर गुरचरण सिंह का कोश भी है तो भाई कान सिंह नाभा जी का कोश भी है। ठीक है। तो संपूर्ण गुरु ग्रंथ साहब के अर्थ भी है हूँ जल्दी अंडरस्टैंडिंग गुरबाणी ये मैं एग्जाम्पल दे रहा जिमें उच अखर का मोहरा मोहरा मैंने की होंगे जहर पता लग गया गर्त गर्त मैंने टोआ या हस्ती मैंने हाथी कुंचर मैंने हाथी गर्दब मैंने खोता मूसा मैंने चूहा यह बड़े सारे अखर अर्थ आ गए जी। सो यह एक स्टेज हैगा कि मैं गुरबाणी समझना। ठीक। ये जड़ा एक होर जड़े सियाने बंदे होंगे ने जिन्होंने अंदर भावना जगती वो फिर लिखते हैं मैं स्कूल टाइम से एक गल पढ़ी सी कि इफ यू रीड एंड राइट इफ यू स्टडी बाय राइटिंग जी द रिटेंटिविटी इज 10 टाइम्स मोर दैन इफ बाय मेयरली रीडिंग। एब्सोल्युटली। जे तुसीं सिर्फ पढ़ते हो तो वो चीज़ तो उन्होंने पढ़ के लिखते भी हो हुण मैं व्यूअर्स मतलब कि यह कहना चाहवागा ताकि जस्ट फॉर उन्होंने हल्लाशेरी देने
ਕਿ ਦਸ ਦੀਆਂ ਕਰੀਬ 5-6 ਨੋਟਬੁੱਕ ਸਿੱਧਾ ਭਰ ਚੁੱਕੀਆਂ ਨੇ ਅਤੇ ਮੈਂ ਜਦ ਵੀ ਸਹਿਜ ਪਾਠ ਕਰਦਾ ਜੀ ਅਤੇ ਮੈਂ ਆਪਣਾ ਨੋਟਬੁੱਕ ਹਮੇਸ਼ਾ ਕੋਲ ਰੱਖਦਾ ਠੀਕ ਜਿਹੜੀ ਕੋਈ ਪੰਕਤੀ ਆਈ ਬੜੀ ਵਧੀਆ ਲੱਗੀ ਮੈਨੂੰ ਮੈਂ ਨੋਟ ਕਰੀ ਜਾਂਦਾ ਠੀਕ ਹੈ ਸੋ ਗੁਰਬਾਣੀ 'ਚ ਆਉਂਦਾ ਮੈਂ ਸ਼ਾਇਦ ਪਹਿਲੇ ਪ੍ਰੋਗਰਾਮ 'ਚ ਵੀ ਗੱਲ ਕੀਤੀ ਸੀਗੀ ਹਰਜਸ ਲਿਖੇ ਬੇਅੰਤ ਸੋਹੇ ਸਿਹਤ ਆ ਸੇ ਕਰ ਭਲੇ ਜਿਨੀ ਹਰਜਸ ਲਿਖਾ ਉਹ ਹੱਥ ਬੜੇ ਭਲੇ ਹੁੰਦੇ ਨੇ ਉਹ ਕਰ ਬੜੇ ਭਲੇ ਹੁੰਦੇ ਨੇ ਜਿਹੜੇ ਹਰੀ ਦਾ ਜਸ ਲਿਖਦੇ ਨੇ ਸੋ 1430 ਅੰਕਾਂ ਵਿੱਚ ਗੁਰੂ ਸਾਹਿਬ ਨੇ ਸਾਨੂੰ ਇਹ ਇੰਨਾ ਸਾਰਾ ਮਟੀਰੀਅਲ ਇੰਨਾ ਸਾਰਾ ਖਜ਼ਾਨਾ ਦੇ ਦਿੱਤਾ ਹੋਰ ਮੇਰਾ ਤਜ਼ਰਬਾ ਇਹ ਕਿ ਕਈ ਵਾਰ ਲਿਖਦੇ ਲਿਖਦੇ ਹੀ ਉਹ ਜਿਹੜੀ ਪੰਕਤੀ ਦੇ ਅਰਥ ਨਹੀਂ ਸਮਝ ਆ ਰਹੇ ਹੁੰਦੇ ਨੇ ਉਹ ਕਲੀਅਰ ਹੋ ਜਾਂਦੇ ਨੇ ਜੀ ਕਿਉਂਕਿ ਵਾਈਲ ਰਾਈਟਿੰਗ ਯੂਅਰ ਫੋਰਸ ਟੂ ਸਟੋਪ ਯੂਅਰ ਫੋਰਸ ਟੂ ਸਲੋ ਡਾਊਨ ਰਾਈਟ ਜਦੋਂ ਤੁਸੀਂ ਪੜ੍ਹਦੇ ਹੋ ਤੁਸੀਂ ਪੜ੍ਹ ਜਾਂਦੇ ਹੋ ਜੀ ਅਤੇ ਜੇ ਲਿਖਣਾ ਹੋਵੇ ਫਿਰ ਤੁਸੀਂ ਵਾਰ ਵਾਰ ਦੇਖਦੇ ਹੋ ਸਿਹਾਰੀ ਦੇਖਦੇ ਹੋ ਬਿੰਦੀ ਦੇਖਦੇ ਹੋ ਟਿੱਪੀ ਦੇਖਦੇ ਹੋ ਔਂਕੜ ਦੇਖਦੇ ਹੋ ਇਹ ਗੁਰਬਾਣੀ 'ਚ ਗੁਰਬਾਣੀ ਵਿਆਕਰਨ ਇਸ ਤਰ੍ਹਾਂ ਦਾ ਕਿ ਜਿਹ 'ਚ ਅਖੀਰਲੇ ਅੱਖਰਾਂ 'ਤੇ ਔਂਕੜ ਅਤੇ ਸਿਹਾਰੀ ਦਾ ਉਚਾਰਨ ਨਹੀਂ ਹੁੰਦਾ ਜੀ ਸੋ ਇਹ ਉਹਨਾਂ ਯੂ ਫੋਰਸ ਟੂ ਸਲੋ ਡਾਊਨ ਉਹਨਾਂ ਕੇ ਪੰਕਚੁਏਸ਼ਨ ਵਿਸ਼ਰਾਮ ਅਰਧ ਵਿਸ਼ਰਾਮ ਅਤੇ ਜਿਹੜੇ ਉਹਦੇ ਅਰਥ ਨੇ ਉਹ ਕਲੀਅਰ ਹੋਣੇ ਸ਼ੁਰੂ ਹੋ ਜਾਂਦੇ ਨੇ ਠੀਕ ਹੋਰ ਲਿਖਣ ਦਾ ਇੰਨਾ ਆਨੰਦ ਆਉਂਦਾ ਇੱਥੇ ਮੈਂ ਸ਼ਾਇਦ ਗੱਲ ਪਹਿਲੇ ਵੀ ਕਹੀ ਸੀਗੀ ਇਟ ਇਜ਼ ਅ ਮਤਲਬ ਐਂਗਜ਼ਾਇਟੀ ਰਿਮੂਵਰ ਡਿਪਰੈਸ਼ਨ ਨੂੰ ਠੀਕ ਕਰਦਾ ਡਾਕਟਰ ਲੋਕ ਕਹਿੰਦੇ ਨੇ ਕਿ ਇਫ ਯੂ ਆਰ ਫੀਲਿੰਗ ਫਰੋਮ ਸਫਰਿੰਗ ਫਰੋਮ ਐਂਗਜ਼ਾਇਟੀ ਔਰ ਡਿਪਰੈਸ਼ਨ ਜਸਟ ਸਟਾਰਟ ਰਾਈਟਿੰਗ ਸਮਥਿੰਗ ਅਤੇ ਮੈਂ ਜੇ ਲਿਖਣ ਨਾਲ ਇੱਦਾਂ ਹੁੰਦਾ ਅਤੇ ਗੁਰਬਾਣੀ ਲਿਖਣ ਨਾਲ ਤਾਂ ਕਮਾਲ ਹੀ ਹੋ ਜਾਏਗਾ ਜੀ ਜੇ ਹਰੀ ਦਾ ਜਸ ਅਸੀਂ ਲਿਖਣਾ ਸ਼ੁਰੂ ਕਰਦੇ ਹੀ ਹੈ ਅਤੇ ਸਾਡੀ ਐਂਗਜ਼ਾਇਟੀਆਂ ਅਤੇ ਸਾਡਾ ਬੀ ਪੀ ਅਤੇ ਸਾਡੀ ਜਿਹੜੀਆਂ ਉਥਲ ਪੁਥਲ ਹੈਗੀ ਹੈ ਮਨ ਦੀ ਹੈ ਸਭ ਆਪਣੇ ਆਪ ਠੀਕ ਹੋ ਜਾਏਗੀ ਹੋਰ ਉਹਨਾਂ ਐਸਾ ਮਨ ਜੁੜ ਜਾਂਦਾ ਇੱਕ ਇਹ ਵੀ ਬੜੇ ਭਾਗਾਂ ਵਾਲੇ ਨੇ ਜਿਹੜੇ ਬਾਣੀ ਨੂੰ ਲਿਖਦੇ ਨੇ ਜੀ ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ ਉਹਦੇ ਵਿੱਚ ਸਾਨੂੰ ਇਹ ਸੁਣਨ ਨੂੰ ਮਿਲਦਾ ਕਿ ਜਦੋਂ ਪ੍ਰਿੰਟਿੰਗ ਮਸ਼ੀਨਾਂ ਨਹੀਂ ਸੀਗੀਆਂ ਛਾਪੇਖਾਨੇ ਨਹੀਂ ਸੀਗੇ ਅਤੇ ਗੁਰਸਿੱਖ ਪਤਾ ਕਿੱਦਾਂ ਸੇਵਾ ਕਰਦੇ ਸੀਗੇ ਉਹ ਗੁਟਕੇ ਜਪਜੀ ਸਾਹਿਬ ਲਿਖ ਲਿਖ ਕੇ ਕਾਪੀਆਂ ਬਣਾ ਬਣਾ ਕੇ ਸੰਗਤਾਂ ਵਿੱਚ ਬਣਦੇ ਹੁੰਦੇ ਸੀ ਇਹ ਬੜੀ ਵੱਡੀ ਸੇਵਾ ਹੈਗੀ ਹੈ ਜੀ ਹੋਰ ਦੇਖੋ ਇਹ ਇੰਨੀ ਕਮਾਲ ਦੀ ਗੱਲ ਹੈ ਕਿ ਇਹਦੇ ਨਾਲ ਤੁਹਾਨੂੰ ਉਹ ਗੁਰਮੁਖੀ ਲਿਖਣ ਦੀ ਜਿਹੜੀ ਹੈ ਉਹ ਪ੍ਰੈਕਟਿਸ ਮੈਂ ਜਿਵੇਂ ਮੈਂ ਪੰਜਾਬੀ ਕਿਤੇ ਨਹੀਂ ਸਿੱਖੀ ਅਤੇ ਮੈਂ ਇਸ ਚੀਜ਼ ਨੂੰ ਮਹਿਸੂਸ ਕੀਤਾ ਵੀ ਇਹ ਸਾਡਾ ਫਰਜ਼ ਬਣਦਾ ਜੀ ਸਿੱਖਣੀ ਚਾਹੀਦੀ ਹੈ ਅਤੇ ਹੋਰ ਕੁਛ ਲਿਖਣ ਦੀ ਮੇਰੇ ਕੋਲ ਆਪਸ਼ਨ ਨਹੀਂ ਸੀਗੀ ਮਰਚੰਟ ਨੇਵੀ ਦੀ ਸਾਰੀ ਪੜ੍ਹਾਈ ਅੰਗਰੇਜ਼ੀ ਵਿੱਚ ਹੈਗੀ ਹੈ ਮੈਂ ਸਾਇੰਸ ਦਾ ਸਟੂਡੈਂਟ ਰਿਹਾ ਮੇਰੇ ਕੋਲ ਲਿਟਰੇਚਰ ਹਿਸਟਰੀ ਬਿਲਕੁਲ ਵੀ ਨਹੀਂ ਸੀਗੀ ਸੋ ਸਾਰੇ ਸਬਜੈਕਟ ਇੰਗਲਿਸ਼ ਵਿੱਚ ਸੀਗੇ ਸੋ ਮੇਰੇ ਕੋਲ ਇੱਕ ਹੈ ਸਹਿਜ ਪਾਠ ਹੀ ਕਿ ਸਾਧਨ ਹੈ ਅਤੇ ਜਾਂ ਘਰ ਦੀ ਸ਼ੋਪਿੰਗ ਲਿਸਟ ਜਾਂ ਟੂ ਡੂ ਲਿਸਟ ਜਿਹੜੀ ਹੈਗੀ ਹੈ ਉਹ ਮੈਂ ਪੰਜਾਬੀ ਵਿੱਚ ਬਣਾਉਂਦਾ ਜੀ ਸੋ ਇੱਕ ਹੈ ਜਿਹੜਾ ਲਿਖਣਾ ਜਿਹੜਾ ਇਹ ਬੜਾ ਹੀ ਸਾਰਥਕ ਔਰ ਬੜਾ ਵੱਡਾ ਇੱਕ ਜੰਪ ਹੈਗਾ ਸਿਰਫ ਸੁਣਨ ਤੋਂ ਕੰਠ ਕਰਨ ਤੋਂ ਜਾਂ ਪੜ੍ਹਨ ਤੋਂ ਠੀਕ ਇਸ ਤੋਂ ਅਗਲਾ ਫਿਰ ਜਿਹੜਾ ਇੱਕ ਸਿਸਟਮ ਆਉਂਦਾ ਉਹ ਜਿਹੜੇ ਇੱਦਾਂ ਤੁਸੀਂ ਕਰਦੇ ਹੋ ਅਤੇ ਯੂ ਸਟਾਰਟ ਐਕਸਪੀਰੀਅੰਸਿੰਗ ਗੁਰਬਾਣੀ ਜੀ ਇੱਕ ਅਨੁਭਵ ਆਉਣਾ ਸ਼ੁਰੂ ਹੋ ਜਾਂਦਾ ਹੋਰ ਅਨੁਭਵ ਨੂੰ ਬਖਾਨ ਨਹੀਂ ਕੀਤਾ ਜਾ ਸਕਦਾ ਬੜਾ ਮਿੱਠਾ ਹੁੰਦਾ ਅਤੇ ਅਨੁਭਵ ਕਰਦੇ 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 ਫਿਰ ਤੁਸੀਂ ਉਸ ਨੂੰ ਮਹਿਸੂਸ ਕਰਦੇ ਹੋ ਅਤੇ ਇੱਕ ਆਨੰਦ ਦੀ ਅਨੁਭੂਤੀ ਹੋਣੀ ਸ਼ੁਰੂ ਹੋ ਜਾਂਦੀ ਹੈ ਬੜਾ ਆਨੰਦ ਆਉਣਾ ਸ਼ੁਰੂ ਹੋ ਜਾਂਦਾ ਅਤੇ 2.5 ਸਾਲ ਪਹਿਲੇ ਮੇਰੇ ਘਰ ਟੀ ਵੀ ਸੀਗਾ ਹੁਣ ਮੈਂ ਟੀ ਵੀ ਚੱਕ ਦਿੱਤਾ ਕਿਉਂਕਿ ਹੁਣ ਉਹ ਲੋੜ ਹੀ ਨਹੀਂ ਮਹਿਸੂਸ ਹੁੰਦੀ ਹੁਣ ਜਦ ਵੀ ਖਾਲੀ ਟਾਈਮ ਹੁੰਦਾ ਜੇਕਰ ਮੈਂ ਸਹਿਜ ਪਾਠ ਕਰਾਂ ਅਤੇ ਗੁਰਬਾਣੀ ਲਿਖਾਂ ਰਾਈਟ ਹੋਰ ਹੈਰਾਨੀ ਦੀ ਗੱਲ ਹੈ ਗੁਰਬਾਣੀ ਲਿਖਦੇ ਲਿਖਦੇ ਤੁਹਾਨੂੰ ਇੰਨੇ ਆਈਡੀਆਜ਼ ਆਉਂਦੇ ਨੇ ਜਿਵੇਂ ਨਾ ਕਿਸੇ ਸਿਆਣੇ ਬੰਦੇ ਨੇ ਕਿਹਾ ਕਹਿੰਦੇ ਕਿ ਲੋ ਮਾਈਂਡਸ ਡਿਸਕਸ ਪੀਪਲ ਪੀਪਲ ਠੀਕ ਹੈ ਜੀ ਐਂਡ ਐਵਰੇਜ ਮਾਈਂਡਸ ਡਿਸਕਸ ਇਵੈਂਟਸ ਐਂਡ ਹਾਈ ਮਾਈਂਡਸ ਡਿਸਕਸ ਆਈਡੀਆਜ਼ ਅਤੇ ਗੁਰਬਾਣੀ ਤਾਂ ਕਹਿੰਦੇ ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ ਐਂਡ ਗੁਰਬਾਣੀ ਸੋ ਫੁੱਲ ਆਫ ਆਈਡੀਆਜ਼ ਹੋਰ ਗੁਰਬਾਣੀ 'ਚ ਇੰਨੇ ਮੈਟਾਫੋਰਸ ਇੰਨੇ ਸਿਮਿਲੀਜ਼ ਇੰਨੀ ਐਨਾਲੋਜੀਜ਼ ਔਰ ਇੰਨੀਆਂ ਚੀਜ਼ਾਂ ਗੂੜ ਗੁਝੀਆਂ ਗੱਲਾਂ ਨੇ ਜਿਹੜੇ ਸੋਚਦੇ ਹੋ ਨਾ ਅਤੇ ਤੁਹਾਡਾ ਵਿਜ਼ਨ ਜਿਹੜਾ ਹੈ ਉਹ ਇੱਕ ਸੋਚ ਇੰਨੀ ਇੰਨੀ ਬ੍ਰਹਿਮੰਡੀ ਇੰਨੀ ਐਕਸਪੈਂਡ ਹੁੰਦੀ ਹੈ ਅਤੇ ਉਹ ਜਿਹੜਾ ਆਨੰਦ ਆਉਂਦਾ ਉਹ ਬੜੀ ਕਮਾਲ ਦੀ ਚੀਜ਼ ਹੈਗੀ ਰਾਈਟ ਸੋ ਇਹ ਇੱਕ ਫਿਰ ਇੰਨਾ ਉਹ 'ਚ ਆਨੰਦ ਆਉਣ ਲੱਗ ਜਾਂਦਾ ਵੀ ਤੁਹਾਡਾ ਜੀ ਕਰਦਾ ਇਹ ਕੰਮ ਅਸੀਂ ਵਾਰ ਵਾਰ ਕਰੀਏ ਰਾਈਟ ਇਸ ਤੋਂ ਬਾਅਦ ਫਿਰ ਜਿਹੜਾ ਇੱਕ ਆਉਂਦਾ ਜਿਹੜਾ ਅਗਲਾ ਸਟੈਪ ਬੜਾ ਵੱਡਾ ਹੈ ਉਹ ਗੁਰਬਾਣੀ ਲੀਵਿੰਗ ਗੁਰਬਾਣੀ ਗੁਰਬਾਣੀ ਨੂੰ ਜੀਣਾ ਜੀ ਇਹਦੇ ਅਸੀਂ ਉਦਾਹਰਣ ਲੈਂਦੇ ਹਾਂ ਜਿਵੇਂ ਗੁਰਬਾਣੀ 'ਚ ਆਉਂਦਾ ਬੋਲੀਏ ਸੱਚ ਧਰਮ ਝੂਠ ਨਾ ਬੋਲੀਏ ਜਾਂ ਮਿੱਥਿਆ ਨਾ ਹੀ ਰਸਨਾ ਪਰਸ ਮਨ ਮੈਂ ਪ੍ਰੀਤ ਨਿਰੰਜਨ ਦਰਸ ਜੀ ਜਿਹੜਾ ਭਗਤ ਹੈ ਉਹ ਹੈ ਜਿਹਦੇ ਹਿਰਦੇ ਵਿੱਚ ਸਿਰਫ ਪਰਮਾਤਮਾ ਦੇ ਦਰਸ਼ਨਾਂ ਦੀ ਪ੍ਰੀਤ ਹੋਵੇ ਅਤੇ ਮਿੱਥਿਆ ਨਾ ਹੀ ਰਸਨਾ ਪਰਸ ਪਰਸ ਹੋਣਾ ਛੂਣਾ ਜੀ ਅਤੇ ਰਸਨਾ ਹੁੰਦੀ ਜ਼ੁਬਾਨ ਮਿੱਥਿਆ ਮੈਨੂੰ ਝੂਠ ਅਰਥਾਤ ਝੂਠ ਨੂੰ ਆਪਣੀ ਜ਼ੁਬਾਨ ਨਾਲ ਛੂਣ ਵੀ ਨਾ ਦੇਵੇ ਠੀਕ ਬੋਲੀਏ ਸੱਚ ਧਰਮ ਝੂਠ ਨਾ ਬੋਲੀਏ ਹੁਣ ਇਹ ਗੱਲ ਬੜਾ ਹੁਣ ਸਾਡੀ ਰੋਜ਼ਮਰਾ ਦੀ ਜ਼ਿੰਦਗੀ 'ਚ ਅਸੀਂ ਇਹ ਵਰਤਦੇ ਹਾਂ ਅਸੀਂ ਸਾਰੇ ਝੂਠ ਬੋਲਦੇ ਹਾਂ ਸੋ ਜਦੋਂ ਇਹ ਜੀਣਾ ਹੈ ਇਹ ਹੁੰਦਾ ਲਿਵਿੰਗ ਵੀ ਹੁਣ ਵੀ ਮੈਂ ਝੂਠ ਨਹੀਂ ਬੋਲਾਂਗਾ ਠੀਕ ਹੈ ਜੀ ਹੋਰ ਇੱਕ ਐਗਜ਼ਾਮਪਲ ਲੈ ਲੈਂਦੇ ਹਾਂ ਜਿਵੇਂ ਹੱਕ ਪਰਾਇਆ ਨਾਨਕਾ ਉਹ ਸੂਅਰ ਉਸ ਗਾਏ ਗੁਰਪੀਰ ਹਾਮਾ ਤਾਂ ਪਰੇ ਜਾਂ ਮੁਰਦਾਰ ਨਾ ਖਾਏ ਵੀ ਜਿਹੜੀ ਧਰਮ ਦੀ ਕਿਰਤ ਕਰਨੀ ਹੈ
ਹੱਕ ਹਲਾਲ ਦੀ ਖਵਾਈ ਖਾਣੀ ਹੈ। ਮਿੱਥਿਆ ਹਸਤ ਪਰ ਦਰਬ ਕੋ ਹਿਰੇ, ਹਸਤ ਮੈਨੇ ਹੱਥ ਪਰ ਮੈਨੇ ਪਰਾਇਆ, ਦਰਬ ਮੈਨੇ ਧਨ, ਹਿਰੇ ਮੈਨੇ ਚੋਰੀ ਕਰਨਾ। ਉਹ ਹੱਥ ਝੂਠੇ ਨੇ ਜਿਹੜੇ ਦੂਜੇ ਦੇ ਧਨ ਨੂੰ ਚੋਰੀ ਕਰਦੇ ਨੇ। ਹੁਣ ਇਹਨੂੰ ਐਕਸਪੈਰੀਮੈਂਟ ਵਿੱਚ ਲਿਆਉਣਾ ਕਿ ਮੈਂ ਇਹ ਕੰਮ ਕਿਵੇਂ ਕਰਨਾ। ਫੋਰ ਐਗਜ਼ਾਮਪਲ ਲੈ ਲਈਏ, ਮੰਨ ਲਓ ਮੈਂ ਨੌਕਰੀ ਕਰਦਾ, ਕੰਮ ਕਰਦਾ, ਮੈਨੂੰ ਉਹਦੀ ਤਨਖਾਹ ਮਿਲਦੀ ਹੈ, ਪਰ ਉਹ ਮੈਂ ਕੰਮ ਪੈਸ਼ਨ ਦੇ ਨਾਲ ਰੀਝ ਦੇ ਨਾਲ ਨਹੀਂ ਕਰਦਾ, ਅਤੇ ਉਹ ਵੀ ਫਿਰ ਉਹ ਹਰਾਮਖੋਰੀ ਹੈ ਜੀ। ਅਤੇ ਉਹ ਗੁਰਬਾਣੀ ਚਾਹੁੰਦਾ ਕਹਿੰਦੇ, ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ, ਸੇਤੀ ਖੁਸ਼ੀ ਸਵਾਰੀ ਹੈ ਨਾਨਕ ਕਾਰਜ ਸਾਰ। ਜੇ ਅਸੀਂ ਬੱਧੇ ਰੁੱਧੇ ਕੰਮ ਕਰਾਂਗੇ ਤਾਂ ਉਹ ਨਾ ਤਾਂ ਕੰਮ ਵਧੀਆ ਹੋਏਗਾ ਅਤੇ ਨਾ ਕਿਸੇ ਦਾ ਉਹ 'ਚ ਭਲਾ ਹੋਏਗਾ, ਪਰ ਜੇ ਖੁਸ਼ੀ ਦੇ ਨਾਲ ਕੰਮ। ਹੁਣ ਦੇਖੋ ਇਹ ਕਿੰਨੀ ਵੱਡੀ ਮੈਨੇਜਮੈਂਟ ਦੀ ਇੱਕ ਨੁਕਤਾ, ਜਿਹੜਾ ਅੱਜ ਅਸੀਂ ਸਿੰਪਲ ਅੰਗਰੇਜ਼ੀ ਵਿੱਚ ਕਹਿ ਦਿੰਦੇ ਹਾਂ ਕਿ ਇੰਟਰਸਟ ਇਨ ਯੂਅਰ ਟਾਸਕ ਪੁੱਟਸ ਯੂ ਨੋ ਕਿ ਐਕਸੀਲੈਂਸ ਇਨ ਯੂਅਰ ਪਰਫੋਰਮੈਂਸ, ਅਤੇ ਗੱਲ ਹੋਈ ਹੈ ਸੇਤੀ ਖੁਸ਼ੀ ਸਵਾਰੀ ਹੈ। ਪਰ ਇਹ ਇਹਦੇ ਵਿੱਚ ਇੱਕ ਚੀਜ਼ ਹੋਰ ਹੈਗੀ ਹੈ ਜੋ ਮੇਰਾ ਤਜਰਬਾ ਹੈ ਕਿ ਗੁਰਬਾਣੀ ਪੜ੍ਹਦੇ ਪੜ੍ਹਦੇ ਲਿਖਦੇ ਲਿਖਦੇ ਅਤੇ ਮਨ 'ਚ ਵਸਾਉਂਦੇ ਵਸਾਉਂਦੇ ਤੁਹਾਨੂੰ ਉਚੇਚ ਵੀ ਨਹੀਂ ਕਰਨੀ ਪੈਂਦੀ, ਕਿਉਂਕਿ ਸਾਡੇ ਸਰੀਰ ਦਾ ਜਿਹੜਾ ਡਰਾਈਵਰ ਹੈ ਉਹ ਮਨ ਹੈਗਾ, ਠੀਕ, ਅਤੇ ਮਨ ਦੇ ਹਾਵ ਭਾਵ ਵੀ ਸਾਡੀ ਇੰਦਰੀਆਂ ਰਾਹੀਂ ਪ੍ਰਗਟ ਹੁੰਦੇ ਨੇ। ਬਿਲਕੁਲ, ਇਹ ਇਵੋਲਵਮੈਂਟ ਜਿਹੜੀ ਹੈਗੀ ਜੀ ਗੁਰਬਾਣੀ ਦੇ ਅਧਿਐਨ ਦੇ ਵੱਖਰੇ ਵੱਖਰੇ ਪੜਾਅ ਦਾ ਜਿਹੜਾ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਕਈ ਵਾਰ ਜਾਂ ਬਹੁਤਾਤ ਵਾਰ ਇਹ ਚੀਜ਼ਾਂ ਦੇ ਬਾਰੇ ਗੱਲਬਾਤ ਹੁੰਦੀ ਨਹੀਂ, ਸਿਰਫ ਅਸੀਂ ਕਈ ਵਾਰੀ ਪੜ੍ਹਨ ਤੱਕ ਜਾਂ ਸੁਣਨ ਤੱਕ ਹੀ ਸੀਮਤ ਰਹਿ ਜਾਂਦੇ ਹਾਂ, ਅਤੇ ਖਾਸ ਤੌਰ ਉੱਤੇ ਗੁਰਦੁਆਰੇ ਜਿਹੜੇ ਸਾਡੇ ਕੇਂਦਰ ਸਨ ਜਿੱਥੋਂ ਕਿ ਇਹ ਸਿੱਖਿਆ ਮਿਲਣੀ ਚਾਹੀਦੀ ਸੀ ਕਿ ਗੁਰਬਾਣੀ ਬਣੀਏ ਬਣੀਏ ਗੁਰਬਾਣੀ ਉਸ ਪੜਾਅ ਤੱਕ ਅਸੀਂ ਪਹੁੰਚਣਾ, ਸਤ ਸਰੂਪ ਹੈ ਗੁਰਬਾਣੀ। ਬਿਲਕੁਲ, ਇਸ ਪੱਖ ਤੋਂ ਵੀ ਥੋੜ੍ਹੀ ਜਿਹੀ ਗੱਲਬਾਤ ਕਰਦੇ ਹਾਂ ਇਸ ਛੋਟੀ ਜਿਹੀ ਬ੍ਰੇਕ ਤੋਂ ਬਾਅਦ, ਕਿ ਕਿਵੇਂ ਇਹ ਆਪਣੇ ਆਪ ਦੇਖੋ ਇਨਸਾਨ ਕਦੇ ਵੀ ਇੱਕ ਸਟੇਜ 'ਤੇ ਨਹੀਂ ਰਹਿੰਦਾ, ਹਮੇਸ਼ਾ ਉੱਤੇ ਨੂੰ ਚੜ੍ਹਦਾ ਉੱਤੇ ਨੂੰ ਚੜ੍ਹਦਾ। ਲੇਕਿਨ ਜਦੋਂ ਗੁਰਬਾਣੀ ਦੀ ਗੱਲ ਆਉਂਦੀ ਹੈ ਜਾਂ ਧਰਮ ਦੀ ਗੱਲ ਆਉਂਦੀ ਹੈ, ਫਿਰ ਅਸੀਂ ਸਿਰਫ ਕਿਉਂ ਸੁਣਨ 'ਤੇ ਸੀਮਤ ਰਹਿ ਜਾਂਦੇ ਹਾਂ, ਉੱਥੇ ਅਸੀਂ ਕਿਉਂ ਚਾਹੁੰਦੇ ਕਿ ਕੋਈ ਹੋਰ ਜਿਹੜਾ ਹੈ ਸਾਡੇ ਵਾਸਤੇ ਸਾਡਾ ਕੰਮ ਕਰਦੇ ਜਾਂ ਸਾਡੇ ਵਾਸਤੇ ਬਾਣੀ ਪੜ੍ਹਦੇ। ਇਸ ਬਾਰੇ ਗੱਲ ਕਰਨੀ ਛੋਟੀ ਜਿਹੀ ਬ੍ਰੇਕ ਤੋਂ ਬਾਅਦ। ਘਰ ਇੱਕ ਐਸੀ ਥਾਂ ਹੁੰਦੀ ਹੈ ਜਿੱਥੇ ਹਰ ਕੋਈ ਆਪਣੀ ਨਿੱਜੀ ਜ਼ਿੰਦਗੀ ਦੇ ਸੁਨਹਿਰੀ ਪਲ ਯਾਦ ਰੱਖਦਾ ਹੈ, ਉਹ ਜਗ੍ਹਾ ਜਿੱਥੇ ਉਹ ਰਹਿੰਦਾ ਹੈ ਤੇ ਪਿਆਰ ਭਰਿਆ ਜੀਵਨ ਬਤੀਤ ਕਰਦਾ ਹੈ। ਇਹ ਗੱਲਾਂ ਤਾਂ ਹੀ ਪੂਰੀਆਂ ਹੁੰਦੀਆਂ ਨੇ ਜਦ ਕਿਸੇ ਜਗ੍ਹਾ ਨੂੰ ਸਜੇ ਹੋਏ ਘਰ 'ਚ ਬਦਲਿਆ ਜਾਵੇ। ਨਵੇਂ ਘਰਾਂ ਨੂੰ ਫਰੇਮਿੰਗ ਤੋਂ ਲੈ ਕੇ ਫਿਨਿਸ਼ਿੰਗ ਤੱਕ, ਡਰੇਪਰੀ ਪੇਂਟਿੰਗਸ ਤੋਂ ਲੈ ਕੇ ਡੈਕੋਰੇਸ਼ਨ ਅਸੈਸਰੀਜ਼ ਤੱਕ, ਤੁਸੀਂ SK ਹੋਮ ਡਿਜ਼ਾਈਨਸ ਦੀਆਂ ਪ੍ਰੋਫੈਸ਼ਨਲ ਸਰਵਿਸਿਜ਼ ਲੈ ਕੇ ਆਪਣੇ ਸੁਪਨਿਆਂ ਦੇ ਘਰ ਨੂੰ ਹਕੀਕਤ 'ਚ ਬਦਲ ਸਕਦੇ ਹੋ। ਕੰਟੈਕਟ ਕਰੋ ਸੰਦੀਪ ਕੌਰ 6048252295। ਸੋ ਸਵਾਗਤ ਜੀ ਇੱਕ ਵਾਰ ਫਿਰ ਆਪ ਸਭ ਦਾ ਗੁਰਬਾਣੀ ਅਧਿਐਨ ਦੇ ਵੱਖਰੇ ਵੱਖਰੇ ਪੜਾਅ ਦੇ ਸੰਬੰਧ ਵਿੱਚ ਕੈਪਟਨ ਯਸ਼ਪਾਲ ਸਿੰਘ ਸਾਡੇ ਨਾਲ ਸਾਂਝ ਪਾ ਰਹੇ ਨੇ, ਆਓ ਹੋਰ ਜਾਣਕਾਰੀ ਲੈਣੇ। ਨਹੀਂ, ਸੋ ਬ੍ਰੇਕ ਤੋਂ ਪਹਿਲਾਂ ਜਿਹੜਾ ਤੁਸੀਂ ਇਹ 5 ਪੜਾਅ ਦੱਸੇ ਹੈਗੇ ਨੇ ਬੇਸਿਕਲੀ, ਪਰ ਕੀ ਕਾਰਨ ਹੈ ਕਿ ਜਦੋਂ ਅਸੀਂ ਗੁਰਬਾਣੀ ਦੀ ਗੱਲ ਕਰਦੇ ਹਾਂ ਜਾਂ ਧਰਮ ਦੀ ਗੱਲ ਕਰਦੇ ਹਾਂ ਤਾਂ ਇਹ ਅੱਜ ਕਰਮ ਕਾਂਡ ਜਿਹੜੇ ਨੇ ਸਾਡੇ 'ਤੇ ਜ਼ਿਆਦਾ ਭਾਰੂ ਹੋ ਗਏ, ਅਸੀਂ ਪੜ੍ਹਦੇ ਵੀ ਹਾਂ, ਨਮਸਤਕ ਵੀ ਹੁੰਦੇ ਹਾਂ, ਪਰ ਜਿਹੜਾ 5th ਸਟੇਜ ਦੀ ਤੁਸੀਂ ਗੱਲ ਕੀਤੀ ਉੱਥੋਂ ਤੱਕ ਪਹੁੰਚਣਾ ਇੱਕ ਆਈਡੀਅਲ ਹੀ ਲੱਗਦਾ ਹੈਗਾ, ਉਹ ਨਜ਼ਰ ਨਹੀਂ ਆਉਂਦਾ ਉਹਦਾ, ਕਿਉਂਕਿ ਇਟਸ ਵੈਰੀ ਗੁੱਡ ਕਿ ਗੁਰਬਾਣੀ ਸਾਨੂੰ ਅਸੀਂ ਕਹਿੰਦੇ ਜੀ ਗੁਰਦੁਆਰੇ ਜਾਵਾਂਗੇ ਗੁਰੂ ਦੀ ਬਖਸ਼ਿਸ਼ ਹੋਏਗੀ, ਪਰ ਉਹ ਬਖਸ਼ਿਸ਼ ਤਾਂ ਕੀ ਇਹ ਨਹੀਂ ਹੁੰਦੀ ਕਿ ਬਖਸ਼ਿਸ਼ ਤੁਸੀਂ ਉਸਨੂੰ ਇੰਪਲੀਮੈਂਟ ਕਰੋ ਤਦ ਬਖਸ਼ਿਸ਼ ਹੋਏਗੀ ਜਾਂ ਸਿਰਫ ਜਾਣ ਨਾਲ ਹੀ ਬਖਸ਼ਿਸ਼ ਹੋ ਜਾਏਗੀ? ਨਹੀਂ, ਦੇਖੋ ਜੀ, ਬਖਸ਼ਿਸ਼ ਤਾਂ ਜੇ ਅਸੀਂ ਅਗਰ ਮੰਨ ਲਓ ਮੈਂ ਸਕੂਲ ਗਿਆ ਅਤੇ ਆਈ ਗੋਟ ਅ ਕੰਪਲੀਮੈਂਟ ਇਨ ਸਕੋਟਲੈਂਡ, ਮੈਂ ਜਦ ਸ਼ਿਪ ਪਹਿਲੀ ਵਾਰ ਗਿਆ ਅਤੇ ਜਿਹੜਾ ਉਹ ਲੋਕਲ ਉੱਥੇ ਦਾ ਸਟੀਵੀਡੋਰ ਸੀਗੇ ਜਿਹਨਾਂ ਅਸੀਂ ਇੰਟਰੈਕਟ ਕਰ ਰਹੇ ਸੀਗੇ, ਅਤੇ ਉਹਨੇ ਮੈਨੂੰ ਕੰਪਲੀਮੈਂਟ ਕੀਤਾ, ਉਦੋਂ ਮੈਂ ਥਰਡ ਮੇਟ ਸੀਗਾ, ਥਰਡ ਅਫਸਰ, ਕਹਿੰਦਾ ਮੇਟ ਯੂ ਸਪੀਕ ਵੈਰੀ ਗੁੱਡ ਇੰਗਲਿਸ਼, ਅਤੇ ਇਮੀਡੀਏਟਲੀ ਮੈਂ ਆਪਣੇ ਹਿਰਦੇ ਵਿੱਚ ਨਾ ਉਹ ਮੈਂ ਕਿਹਾ ਇਟਸ ਗ੍ਰੇਸ ਆਫ ਮਾਈ ਇੰਗਲਿਸ਼ ਟੀਚਰ। ਹੁਣ ਗ੍ਰੇਸ ਕਿੱਦਾਂ ਸੀਗੀ, ਉਹ ਜਿਹੜੀ ਗੱਲ ਟੀਚਰ ਨੇ ਪੜ੍ਹਾਈ ਸੀ ਉਹਨਾਂ ਦੀ ਇੱਕ ਹੀ ਗੱਲ ਨੂੰ ਨੋਟ ਕੀਤਾ ਸੀਗਾ, ਉਹਦੀ ਇੱਕ ਗੱਲ ਨੂੰ ਪ੍ਰੈਕਟਿਸ ਕੀਤਾ ਸੀਗਾ, ਅਤੇ ਜਿਹੜਾ ਉਹ ਕੰਮ ਕਰਨ ਲਈ ਕਹਿੰਦਾ ਸੀ ਉਹ ਮੈਂ ਕਰਦਾ ਸੀ, ਅਤੇ ਜਿਹੜੀ ਗੱਲਾਂ ਬਾਰੇ ਜਾਗਰੂਕ ਕਰਦਾ ਸੀ ਉਹਦਾ ਅਸੀਂ ਖਿਆਲ ਰੱਖਿਆ ਸੀਗਾ। ਸੋ ਕਹਿਣ ਦਾ ਮਤਲਬ ਹੈਗਾ ਕਿ ਗੁਰਬਾਣੀ ਵਿੱਚ ਇਹ ਲਿਖਿਆ ਕਿ ਸਤਿਗੁਰੂ ਸੱਚਾ ਕਿਆ ਕਰੇ ਜਾਂ ਸਿੱਖਾਂ ਮੈਂ ਚੂਕ, ਵੀ ਸਤਿਗੁਰੂ ਸੱਚਾ ਹੈ, ਚੂਕ ਮੈਨੇ ਕਮੀ, ਜੇ ਸਿੱਖ ਨੇ ਧਾਰਿਆ ਹੋਇਆ ਕਿ ਮੈਂ ਬਾਣੀ ਨਹੀਂ ਪੜ੍ਹਨੀ, ਮੈਂ ਸਿਰਫ ਮੱਥਾ ਟੇਕਣਾ, ਅਤੇ ਫਿਰ ਕਿਰਪਾ ਨਹੀਂ ਹੋਏਗੀ। ਸੋ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ ਸਤਿਗੁਰ ਕੋਟ ਪੈਂਡਾ ਅੱਗੇ ਹੋਏ ਲੇਤਾ, ਜੇ ਅਸੀਂ ਇੱਕ ਕਦਮ ਅੱਗੇ ਪੁੱਟਾਂਗੇ। ਅਸੀਂ ਇਹ ਡੇ ਟੂ ਡੇ ਲਾਈਫ ਵਿੱਚ ਵੀ ਦੇਖਦੇ ਹਾਂ, ਜਿਹੜਾ ਸਟੂਡੈਂਟ ਪੜ੍ਹਾਈ ਵਿੱਚ ਇੰਟਰਸਟ ਦਿਖਾਉਂਦਾ ਟੀਚਰ ਵੀ ਉਹਦੇ ਵੱਲ ਇੰਟਰਸਟਿਡ ਹੋ ਜਾਂਦਾ, ਟੀਚਰ ਵੀ ਉਹਦੇ ਵੱਲ ਤਵੱਜੋ ਦਿੰਦਾ ਵੀ ਇਹ ਬੱਚਾ ਪੜ੍ਹਾਈ 'ਚ ਬੜਾ ਇੰਟਰਸਟ ਦਿਖਾਉਂਦਾ, ਇਹਦੀ ਮੈਂ ਐਕਸਟਰਾ ਮਦਦ ਕਰਾਂ। ਸੋ ਇਹ ਗੱਲ ਸਪਿਰਚੁਅਲ ਜਗਤ ਵਿੱਚ ਵੀ ਹੈਗੀ ਹੈ। ਚੱਕਰ ਹੈ ਵੀ ਕਿ ਅਸੀਂ ਇਹ ਤਾਂ ਕਹਿੰਦੇ ਹਾਂ ਕਿ ਪਹਿਲੇ ਮੇਰੇ ਕੋਲ ਜਿਹੜੀ ਕਾਰ ਸੀਗੀ ਵੈਵਲੀ ਸੀਗੀ, ਹੁਣ ਦੇਖੋ ਭਾਜੀ ਮੈਂ ਤਰੱਕੀ ਕੀਤੀ ਅਤੇ ਮੇਰੀ ਹੁਣ ਇਹ ਜਿਹੜੀ ਹੈ ਕਾਰ ਹੁਣ ਵੱਡੀ ਵਾਲੀ ਹੋ ਗਈ ਹੈ। ਪਹਿਲੇ ਘਰ ਸਾਡੇ ਕੋਲ ਛੋਟਾ ਸੀ, ਹੁਣ ਘਰ ਵੱਡਾ ਹੋ ਗਿਆ, ਪਹਿਲੇ ਮੈਂ ਇੰਨੇ ਕਮਾਉਂਦਾ ਸੀ ਹੁਣ ਮੈਂ ਇੰਨੇ ਕਮਾਉਂਦਾ, ਪਰ ਅਸੀਂ ਇਹ ਕਦੇ ਨਹੀਂ ਕਹਿੰਦੇ ਪਹਿਲੇ ਮੈਂ ਕੇਵਲ ਬਾਣੀ ਗਾਉਂਦਾ ਸੀ ਪੜ੍ਹਦਾ ਸੀ, ਹੁਣ ਮੈਂ ਬਾਣੀ ਸਮਝਣੀ ਵੀ ਸ਼ੁਰੂ ਕਰ ਦਿੱਤੀ, ਵੀ ਜੀ ਦੇਖੋ ਮੇਰੀ ਨੋਟਬੁੱਕ ਮੈਂ ਇੰਨੀ ਪੰਕਤੀ ਲਿਖੀ ਹੈ ਜਾਂ ਮੈਂ ਇੰਨੇ ਗੁਰਬਾਣੀ 'ਚੋਂ ਨਵੇਂ ਅੱਖਰ ਆਏ ਸਿੱਖੇ ਨੇ।
ਸੋ ਇਹ ਚੀਜ਼ ਜਿਹੜੀ ਹੈ ਜਦ ਤੱਕ ਇਹ ਨਹੀਂ ਸਮਝਾਂਗੇ ਇਹਦਾ ਸ਼ਾਇਦ ਇੱਕ ਕਾਰਨ ਇਹ ਵੀ ਹੁੰਦਾ ਕਿ ਜਿਹੜੀ ਸਾਡੀ ਕੰਕਰੀਟ ਲਾਈਫ ਹੈ ਮਤਲਬ ਕਿ ਜਿਹੜੀ ਹੈ ਦ੍ਰਿਸ਼ਟਮਾਨ ਜਗਤ ਹੈ ਇਹਦਾ ਸਾਨੂੰ ਨਾ ਕੁਛ ਜਿਹੜੇ ਰਿਜ਼ਲਟ ਨੇ ਉਹ ਓਬਵੀਅਸਲੀ ਨਜ਼ਰ ਆਉਂਦੇ ਨੇ ਰਾਈਟ ਜਿਵੇਂ ਫੋਰ ਐਗਜ਼ਾਮਪਲ ਮੈਂ ਆਪਣਾ ਐਗਜ਼ਾਮਪਲ ਦਿੰਦਾ ਇਹ ਜਦੋਂ ਮੈਂ ਕੈਪਟਨ ਬਣਨਾ ਸੀਗਾ ਅਫਕੋਰਸ ਹਰ ਬੰਦਾ ਜਿੱਦਾਂ ਪੇਪਰ ਦਿੰਦਾ ਹੈ ਅਤੇ ਉਹਦਾ ਜਿਹੜਾ ਰਿਜ਼ਲਟ ਹੈ ਨਾ ਉਹ ਬੜਾ ਮੈਨੂੰ ਕਲੀਅਰ ਸੀਗਾ ਵੀ ਜਦੋਂ ਮੈਂ ਕੈਪਟਨ ਬਣਾਂਗਾ ਤਾਂ ਮੇਰਾ ਕੈਬਿਨ ਮੈਨੂੰ ਇਹ ਵਾਲਾ ਮਿਲੇਗਾ ਉਹ ਸਾਹਮਣੇ ਨਜ਼ਰ ਆਉਂਦਾ ਸੀ ਕੰਕਰੀਟ ਰਿਜ਼ਲਟਸ ਕੰਕਰੀਟ ਨਜ਼ਰ ਅਤੇ ਜਦੋਂ ਮੈਂ ਕੈਪਟਨ ਬਣਾਂਗਾ ਤਾਂ ਮੈਨੂੰ ਰੈਗੂਲਰ ਡਿਊਟੀ ਨਹੀਂ ਕਰਨੀ ਪਏਗੀ ਮੈਂ ਬੋਸ ਹੋਵਾਂਗਾ ਅਤੇ ਜਦੋਂ ਮੈਂ ਕੈਪਟਨ ਬਣਾਂਗਾ ਮੇਰੀ ਸਿੱਧੀ ਜਿਹੜੀ ਇਨਕਮ ਹੈ ਇੰਨੇ ਤੋਂ ਇੰਨੇ ਡੋਲਰ ਹੋ ਜਾਏਗੀ ਅਤੇ ਜਿਹੜਾ ਇਹ ਗੁਰਬਾਣੀ ਦਾ ਜਿਹੜਾ ਰਿਜ਼ਲਟ ਹੈ ਇਹਨੂੰ ਤੁਸੀਂ ਨਾ ਇਹਨੂੰ ਪੇਸ਼ ਨਹੀਂ ਕਰ ਸਕਦੇ ਬੇਸਿਕ ਚੜ੍ਹਦੀ ਕਲਾ ਆ ਜਾਏਗੀ ਜੀ ਬੜਾ ਆਨੰਦ ਹੋ ਜਾਏਗਾ ਜੀ ਘਰ ਸਵਰਗ ਹੋ ਜਾਏਗਾ ਜੀ ਹੁਣ ਇਸ ਚੀਜ਼ ਨੂੰ ਸਮਝਾਉਣਾ ਬੜਾ ਔਖਾ ਹੈ ਇਹ ਇਸ ਤਰ੍ਹਾਂ ਹੈ ਜਿਵੇਂ ਕਿ ਜਦੋਂ ਤੱਕ ਬੰਦਾ ਡਾਕਟਰਸ ਕਹਿੰਦੇ ਨੇ ਵੀ ਤੁਸੀਂ 2-3 ਮਹੀਨੇ ਲਗਾਤਾਰ ਵਰਜਿਸ਼ ਨਾ ਕਰੋ ਤਾਂ ਉਹਦੇ ਰਿਜ਼ਲਟ ਐਪਰੈਂਟ ਨਹੀਂ ਹੁੰਦੇ ਠੀਕ ਇਸੇ ਕਰਕੇ ਬਹੁਤੇ ਬੰਦੇ ਐਕਸਰਸਾਈਜ਼ ਨਹੀਂ ਕਰ ਪਾਉਂਦੇ ਉਹ 2 ਦਿਨ ਕਰਕੇ ਛੱਡ ਦਿੰਦੇ ਨੇ ਉਹ ਸਬਰ ਨਹੀਂ ਕਰਦੇ ਸੋ ਮੈਂ ਸਮਝਦਾ ਗੁਰਬਾਣੀ ਦਾ ਰਿਜ਼ਲਟ ਵੀ ਇਸ ਤਰ੍ਹਾਂ ਹੀ ਹੈ ਕਿ ਹੌਲੀ ਹੌਲੀ ਕਰਦੇ ਕਰਦੇ ਜਿਵੇਂ ਤੁਹਾਨੂੰ ਆਨੰਦ ਆਉਣਾ ਸ਼ੁਰੂ ਹੁੰਦਾ ਜੀ ਇਹ ਤਾਂ ਇਸ ਤਰ੍ਹਾਂ ਹੈ ਜਦੋਂ ਤੱਕ ਇਸ ਰਾਹ ਪਵਾਂਗੇ ਨਹੀਂ ਅਤੇ ਇਸ ਗੱਲ ਨੂੰ ਸਮਝਾਂਗੇ ਨਹੀਂ ਹੁਣ ਇਹ ਜਿਹੜੀ ਗੱਲ ਹੈ ਇਸ ਚੀਜ਼ ਨੂੰ ਗੁਰਦੁਆਰਿਆਂ ਵਿੱਚ ਸੰਗਤ ਨੂੰ ਪ੍ਰੇਰਣਾ ਕਰਨੀ ਚਾਹੀਦੀ ਹੈ ਪਰ ਇਸ ਤਰ੍ਹਾਂ ਪ੍ਰੇਰਣਾ ਕੀਤੀ ਨਹੀਂ ਜਾਂਦੀ ਉਹ ਕਹਿੰਦੇ ਸੰਗਤ ਜੀ ਤੁਸੀਂ ਅਖੰਡ ਪਾਠ ਰਖਾ ਲਓ ਇੰਨੀ ਭੇਟਾ ਲੱਗੇਗੀ ਇਹ ਚੀਜ਼ਾਂ ਚਾਹੀਦੀਆਂ ਨੇ ਅਤੇ ਤੁਸੀਂ ਇੰਨੀ ਪਰਚੀ ਕਟਾ ਦਿਓ ਅਤੇ ਅਸੀਂ ਤੁਹਾਡੇ ਲਈ ਅਰਦਾਸ ਕਰਦਾਂਗੇ ਪਰ ਉਹ ਡਿਮਾਂਡ ਅਤੇ ਸਪਲਾਈ ਦੀ ਗੱਲ ਹੈ ਜੀ ਜਦੋਂ ਡਿਮਾਂਡ ਹੀ ਇਹ ਚੀਜ਼ ਡਿਮਾਂਡ ਅਤੇ ਸਪਲਾਈ ਵੀ ਉਹੀ ਸਪਲਾਈ ਵੀ ਪਰ ਇਹ ਵੀ ਤਾਂ ਦੇਖਣਾ ਚਾਹੀਦਾ ਵੀਰ ਜੀ ਕਿ ਜਿਹੜੇ ਸਾਡੇ ਜਿਹੜੇ ਬੰਦੇ ਪ੍ਰਬੰਧਕ ਨੇ ਘੱਟ ਤੋਂ ਘੱਟ ਅਗਰ ਜਿਹੜੀ ਸੰਗਤ ਹੈਗੀ ਹੈ ਉਹ ਦੇਖੋ ਮਨੁੱਖ ਦੀ ਕੁਦਰਤੀ ਬਿਰਤੀ ਤਾਂ ਹੈ ਹੀ ਇਸ ਤਰ੍ਹਾਂ ਦੀ ਪਰ ਜਿਹੜੇ ਲੀਡਰ ਬਣੇ ਨੇ ਜਿਹਨਾਂ ਨੇ ਜ਼ਿੰਮੇਵਾਰੀ ਲਈ ਹੈ ਜੀ ਵੀ ਅਸੀਂ ਇਹ ਸੇਵਾ ਕਰ ਰਹੇ ਹਾਂ ਉਹਨਾਂ ਨੂੰ ਤਾਂ ਘੱਟ ਤੋਂ ਘੱਟ ਸੰਗਤ ਨੂੰ ਜਾਗਰੂਕ ਕਰਨਾ ਚਾਹੀਦਾ ਪਰ ਉਹ ਵੀ ਤਾਂ ਸੰਗਤ ਵਿੱਚੋਂ ਹੀ ਗਏ ਜਿਹੜੀ ਸੰਗਤ ਦੀ ਜਿਹੜੀ ਸੋਚ ਹੈ ਉਹਦੇ ਵਿੱਚੋਂ ਹੀ ਨਿਕਲ ਕੇ ਗਏ ਉਹੀ ਆ ਗਈ ਗੱਲ ਕਿ ਉਹ ਜਦੋਂ ਡਿਮਾਂਡ ਹੀ ਉਹ ਹੈ ਕਿ ਜੀ ਅਖੰਡ ਪਾਠ ਵੱਧ ਤੋਂ ਵੱਧ ਰੱਖੇ ਜਾਣ ਅਤੇ ਲੰਗਰ ਹੋਣ ਅਤੇ ਇੱਥੋਂ ਤੱਕ ਹੀ ਸੀਮਤ ਰਹੇ ਸੋ ਉਹੀ ਸਪਲਾਈ ਹੋ ਰਹੀ ਫਿਰ ਉਹ ਇਸ ਤਰ੍ਹਾਂ ਜੀ ਦੇਖੋ ਕਹਿੰਦੇ ਨਾ ਕਿ ਇਨ ਡੈਮੋਕ੍ਰੇਸੀ ਯੂ ਡਿਜ਼ਰਵ ਦਾ ਕਿ ਜੈਸੇ ਯੂ ਗੈਟ ਦਾ ਲੀਡਰ ਜੀ ਪ੍ਰਜਾ ਵੈਸੇ ਰਾਜਾ ਹਾਂ ਬਸ ਉਦਾਂ ਦਾ ਹੀ ਹੋਏਗਾ ਅਤੇ ਫਿਰ ਉਹ ਸੁਧਾਰ ਨਹੀਂ ਹੋ ਪਾਏਗਾ ਜੀ ਦੇਖੋ ਜਿੱਦਾਂ ਡੈਮੋਕ੍ਰੇਸੀ ਕੈਨੇਡਾ 'ਚ ਵੀ ਹੈਗੀ ਹੈ ਉਹੀ ਡੈਮੋਕ੍ਰੇਸੀ ਇੰਡੀਆ 'ਚ ਵੀ ਹੈਗੀ ਹੈ ਜੀ ਪਰ ਦੇਰ ਇਜ਼ ਅ ਵਰਲਡ ਆਫ ਡਿਫਰੈਂਸ ਬਿਟਵੀਨ ਟੂ ਡੈਮੋਕ੍ਰੇਸੀਸ ਉੱਥੇ ਪੁਲਿਸ ਬੰਦੇ ਆਮ ਕੁੱਟਦੀ ਹੈ ਕੋਈ ਕਿਸੇ ਨੂੰ ਹੈਰਾਨੀ ਨਹੀਂ ਹੁੰਦੀ ਇੱਥੇ ਕਹਿੰਦੇ ਪੁਲਿਸ ਕਿਸੇ ਨੂੰ ਤੂੰ ਕਰਕੇ ਨਹੀਂ ਬੋਲ ਸਕਦੀ ਰਾਈਟ ਸੋ ਇਹ ਤਾਂ ਦੇਖੋ ਜੀ ਇਹ ਐਜੂਕੇਸ਼ਨ ਦਾ ਜਿਹੜਾ ਜਿਹੜੀ ਗੱਲ ਸਟੈਗਨੈਂਸੀ ਆ ਚੁੱਕੀ ਹੈ ਇਹਨੂੰ ਤੋੜਨ ਦੇ ਪਏਗਾ ਜੀ ਰਾਈਟ ਪਰ ਇਹਦੇ 'ਚ ਪ੍ਰਚਾਰਕਾਂ ਦਾ ਬਹੁਤ ਅਹਿਮ ਰੋਲ ਹੋ ਸਕਦਾ ਲੇਕਿਨ ਜਦੋਂ ਪ੍ਰਚਾਰਕ ਹੀ ਗੁਰਦੁਆਰਿਆਂ ਵਿੱਚੋਂ ਕਥਾ ਕਹਾਣੀਆਂ ਤੱਕ ਜਦੋਂ ਤੱਕ ਸੀਮਤ ਰਹਿਣਗੇ ਤਾਂ ਫਿਰ ਉਹ ਪ੍ਰੈਕਟੀਕਲ ਜਿਹੜਾ ਪੰਜਵਾਂ ਆਸਪੈਕਟ ਜਿਸ ਤਰ੍ਹਾਂ ਅਸੀਂ ਗੱਲ ਕੀਤੀ ਕਿ 5 ਸਟੇਜਸ ਨੇ ਹਰ ਸਟੇਜ ਦੀ ਅਹਿਮੀਅਤ ਹੈ ਲੇਕਿਨ ਇੱਕ ਸਮਾਂ ਆ ਜਾਂਦਾ ਜਦੋਂ ਕਿ ਤੁਹਾਨੂੰ ਉਹ ਸਟੇਜ ਤੋਂ ਉੱਤੇ ਉੱਠਣਾ ਪੈਂਦਾ ਪਰ ਅੱਜ ਗੁਰਬਾਣੀ ਦੀ ਜਦੋਂ ਅਸੀਂ ਗੱਲ ਕਰ ਰਹੇ ਹਾਂ ਜਾਂ ਧਰਮ ਦੀ ਗੱਲ ਕਰਦੇ ਹਾਂ ਅਸੀਂ ਸਿਰਫ ਰਿਚੁਅਲ ਸੈਰੇਮਨੀਜ਼ ਤੱਕ ਹੀ ਸੀਮਤ ਰਹਿ ਗਏ ਕਿ ਮੈਂ ਕਿੰਨੀਆਂ ਸੈਰੇਮਨੀਜ਼ ਕਰ ਰਿਹਾ ਮੈਂ ਕਿੰਨੇ ਰਿਚੁਅਲਸ ਕਰ ਰਿਹਾ ਜਾਂ ਮੈਂ ਕਿੰਨਾ ਕੁ ਪਲੀਜ਼ ਕਰ ਸਕ ਰਿਹਾ ਸੋ ਉਹ ਕਨਸੈਪਟ ਤਾਂ ਜਿਹੜੇ ਪ੍ਰਚਾਰਕ ਨੇ ਜਿਹਨਾਂ ਦਾ ਫਰਜ਼ ਹੈਗਾ ਜਿਹਨਾਂ ਦੀ ਡਿਊਟੀ ਹੈਗੀ ਹੈ ਉਹ ਜੇਕਰ ਨਹੀਂ ਲੈ ਕੇ ਆਉਂਦੇ ਤਾਂ ਫਿਰ ਕਿਸ ਤਰ੍ਹਾਂ ਇਹ ਗੱਲ ਅੱਗੇ ਚੱਲੇਗੀ ਇਹਦਾ ਤਾਂ ਮੈਂ ਸੋ ਦੇਖੋ ਜਦੋਂ ਗੁਰਬਾਣੀ ਸੰਗਤ ਆਉਂਦੀ ਹੈ ਉਹ ਮਿਕਸ ਆਉਂਦੀ ਹੈ ਇਹਦੇ ਵਿੱਚ ਸਾਨੂੰ ਇਹ ਗੱਲ ਇਸ ਢੰਗ ਨਾਲ ਕਹਿਣੀ ਚਾਹੀਦੀ ਹੈ ਕਿ ਉਹ ਸਾਰਿਆਂ ਨੂੰ ਮੈਸੇਜ ਵਿਦਾਊਟ ਕਨਫਿਊਜ਼ਨ ਵਿਦਾਊਟ ਐਂਬੀਗੁਇਟੀ ਜਾਵੇ ਜੀ ਉਹ ਮੈਂ ਇਸ ਤਰ੍ਹਾਂ ਸਮਝਦਾ ਇੱਦਾਂ ਕਹਿਣਾ ਚਾਹੀਦਾ ਵੀ ਸਾਧ ਸੰਗਤ ਜੀ ਜਿਹੜੇ ਬਾਣੀ ਨਹੀਂ ਪੜ੍ਹਦੇ ਉਹ ਕਿਰਪਾ ਕਰਕੇ ਪੜ੍ਹੋ ਬੇਸ਼ੱਕ ਸਮਝ ਨਹੀਂ ਆਉਂਦੀ ਪਰ ਸਟਾਰਟ ਕਰੋ ਬੱਚਿਆਂ ਨੂੰ ਮੈਂ ਇੱਦਾਂ ਕਹਿੰਦਾ ਹੁੰਦਾ ਜਿਹੜੇ ਬੱਚੇ ਛੋਟੇ ਨੇ ਅਸੀਂ ਬੱਚੇ ਨੂੰ ਕਿਵੇਂ ਟਵਿੰਕਲ ਟਵਿੰਕਲ ਲਿਟਲ ਸਟਾਰ ਕੰਠ ਕਰਾਉਂਦੇ ਹਾਂ ਬੱਚੇ ਨੂੰ ਟਵਿੰਕਲ ਦਾ ਮਤਲਬ ਤਾਂ ਨਹੀਂ ਪਤਾ ਹੁੰਦਾ ਉਹ ਜਿਹੜਾ ਵੱਡਾ ਹੁੰਦਾ ਫਿਰ ਉਹਨੂੰ ਪਤਾ ਲੱਗਦਾ ਟਵਿੰਕਲ ਦਾ ਮਤਲਬ ਕੀ ਹੁੰਦਾ ਅਤੇ ਮੈਂ ਚਾਹੁੰਦਾ ਬੱਚਿਆਂ ਨੂੰ ਛੋਟੇ ਛੋਟੇ ਸ਼ਬਦ ਨੇ ਰਾਖਾ ਹੈ ਖਮਾਰਾ ਸਵਾਮੀ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਤਾਤੀ ਵਾ ਉਹਨਾਂ ਲੱਗੀ ਇਹ ਕੰਠ ਕਰਾਓ ਸੋ ਦੈਟ ਦੋਜ਼ ਕਿਡਸ ਵਿਲ ਹੈਵ ਐਨ ਐਜ ਜਦੋਂ ਗੁਰਦੁਆਰੇ ਜਾਣਗੇ ਉਹਨਾਂ ਨੂੰ ਆਲਰੇਡੀ ਕੰਠ ਹੋਏਗਾ ਅਤੇ ਜਿਹੜੇ ਉਹ ਸ਼ਬਦ ਪੜਿਆ ਜਾਏਗਾ ਜਾਂ ਉਹਦੇ ਬਾਰੇ ਕਥਾ 'ਚ ਜ਼ਿਕਰ ਹੋਏਗਾ ਅਤੇ ਉਹਨੂੰ ਰਿਲੇਟ ਕਰ ਸਕੇਗਾ ਅਤੇ ਜਿਹੜੇ ਸਾਧ ਸੰਗਤ ਜੀ ਪੜ੍ਹ ਰਹੇ ਨੇ ਉਹ ਕਿਰਪਾ ਕਰਕੇ ਕੰਠ ਕਰੋ ਅਤੇ ਜਿਹਨਾਂ ਨੇ ਕੰਠ ਕਰ ਲਈ ਉਹ ਕਿਰਪਾ ਕਰੇ ਘਰ ਮਹਾਨਕੋਸ਼ ਲਿਆਓ ਟੀਕਾ ਲਿਆਓ ਅਤੇ ਉਹਦੇ ਅਰਥ ਜਾਣਨੇ ਸ਼ੁਰੂ ਕਰੋ ਅਤੇ ਜਿਹਨਾਂ ਨੇ ਇਹ ਸ਼ੁਰੂ ਕਰ ਦਿੱਤਾ ਉਹ ਕਰੀਬ ਕਿਰਪਾ ਕਰਕੇ ਲਿਖਣਾ ਸ਼ੁਰੂ ਕਰੋ ਅਤੇ ਜਿਹੜੇ ਇਸ ਪੜਾਅ ਤੱਕ ਪਹੁੰਚ ਗਏ ਨੇ ਉਹ ਕਿਰਪਾ ਕਰਕੇ ਇਹਨਾਂ ਨੂੰ ਅਮਲ ਵਿੱਚ ਲਿਆਉਣਾ ਸ਼ੁਰੂ ਕਰੋ ਐਬਸੋਲਿਊਟ ਪਰ ਅਨਫੋਰਚੂਨੇਟਲੀ ਹੁੰਦਾ ਕੁਝ ਹੋ ਰਿਹਾ ਕਿ ਬਜਾਏ ਜੋੜਨ ਦੇ ਤੋੜ ਦਿੱਤਾ ਜਾਂਦਾ ਹੈ ਕਈਆਂ ਥਾਵਾਂ ਤੇ ਕਿਹਾ ਜਾਂਦਾ ਜੀ ਕਿ ਬਿਲਕੁਲ ਇਹ ਤੋਤਾ ਰਟਣ ਦੀ ਲੋੜ ਨਹੀਂ ਹੈਗੀ ਤੇ ਕਈਆਂ ਥਾਵਾਂ ਤੇ ਕਿਹਾ ਜਾਂਦਾ ਕਿ ਬਿਲਕੁਲ ਜੋ ਤੁਸੀਂ ਉਲਟਾ ਕਰ ਰਹੇ ਹੋ ਇਹਦੀ ਵੀ ਲੋੜ ਇੱਕ ਜਗ੍ਹਾ ਤੇ ਵੀਰ ਜੀ ਮੇਰੀ ਗੱਲ ਸਪਸ਼ਟ ਤੌਰ ਤੇ ਕੱਟ ਹੀ ਦਿੱਤੀ ਗਈ ਮੈਂ ਸੰਗਤ ਵਿੱਚ ਗੱਲ ਕਹੀ ਕਿ ਸਾਧ ਸੰਗਤ ਜੀ ਵੀ ਗੁਰੂ ਦੇ ਦਰਸ਼ਨ ਬੜੇ ਮਹਾਨ ਨੇ ਪਰ ਉਹ ਤਾਂ ਹੀ ਨਾ ਜੇ ਅਸੀਂ ਬਾਣੀ ਨੂੰ ਖੋਲ੍ਹ ਕੇ ਪੜਾਂਗੇ ਤੇ ਸਮਝਾਂਗੇ
ਤੇ ਉਹ ਭਾਈ ਸਾਹਿਬ ਨੇ ਮੇਰੀ ਗੱਲ ਕੱਢ ਦਿੱਤੀ, ਨਹੀਂ ਜੀ ਦਰਸ਼ਨ ਪਰਸੀਏ ਗੁਰੂ ਕੇ ਜਨਮ ਮਰਨ ਦੁੱਖ ਜਾਏ। ਹੁਣ ਉਹ ਦਰਸ਼ਨ ਜਿਹੜਾ ਹੈ ਉਹ ਕਿਹੜਾ ਹੈਗਾ? ਹੁਣ ਦੇਖੋ ਨਾ, ਜੇ ਮੈਂ ਤੁਹਾਨੂੰ ਜਾਣਦਾ ਹੀ ਨਹੀਂ ਜੀ ਤੇ ਮੈਂ ਤੁਹਾਨੂੰ ਦੇਖੀ ਜਾਵਾਂ ਤਾਂ ਦਰਸ਼ਨ ਥੋੜ੍ਹੀ ਹੋਣਗੇ। ਰਾਈਟ, ਜਿਹੜੇ ਦੋਸਤ ਨੂੰ ਮੈਂ ਜਾਣਦਾ ਹੋਵਾਂਗਾ ਉਹਨੇ ਦੇਖ ਕੇ ਮੈਂ ਜੱਫੀ ਪਾਵਾਂਗਾ ਜੀ। ਤੇ ਜੇ ਮੈਂ ਗੁਰੂ ਬਾਰੇ ਜਾਣਦਾ ਹੀ ਕੁਛ ਨਹੀਂ ਤਾਂ ਦਰਸ਼ਨ ਨਾਲ ਫਿਰ ਜਨਮ ਮਰਨ ਕਿਵੇਂ ਕੱਟਿਆ ਜਾਏਗਾ? ਰਾਈਟ, ਫਿਰ ਸ਼੍ਰੀ ਚੰਦ ਦੇ ਕਿਉਂ ਨਹੀਂ ਜਨਮ ਮਰਨ ਕੱਟਿਆ ਗਿਆ? ਪ੍ਰਿਥੀ ਚੰਦ ਦਾ ਕਿਉਂ ਨਹੀਂ ਕੱਟਿਆ ਗਿਆ? ਉਹ ਤਾਂ ਰਹਿੰਦੇ ਗੁਰੂ ਕੋਲ ਸੀਗਾ। ਬਿਲਕੁਲ। ਸੋ ਕਹਿਣ ਦਾ ਮਤਲਬ ਹੈ ਕਿ ਅੱਖਰਾਂ ਨੂੰ ਘੁਮਾ ਫਿਰਾ ਕੇ ਜਿਹੜੀ ਪੁਜਾਰੀ ਜਮਾਤ ਹੈ, ਕਿਉਂਕਿ ਉਹਨਾਂ ਨੂੰ ਲੱਗਦਾ ਕੀ ਹੈ ਵੀ ਸਾਡੀ ਜਿਹੜੀ ਗੱਡੀ ਹੈ ਜਿੰਨੀ ਸੰਗਤ ਮਤਲਬ ਕਿ ਹਨੇਰੇ 'ਚ ਰਵੇ ਅਤੇ ਜਿੰਨੀ ਸਾਡੀ ਉਹਦੇ ਨਾਲ ਫਿਰ ਕੀ ਹੁੰਦਾ, ਨਾਲੇ ਉਹਨਾਂ ਦੀ ਇੱਕ ਇੰਪੋਰਟੈਂਸ ਬਣੀ ਰਹਿੰਦੀ ਹੈ। ਭਾਈ ਸਾਹਿਬ ਤੁਸੀਂ ਅਰਦਾਸ ਕਰੋ, ਭਾਈ ਸਾਹਿਬ ਜਿੱਦਾਂ ਤੁਸੀਂ ਕਹੋਗੇ ਉੱਦਾਂ ਹੀ ਕਰ ਲਵਾਂਗੇ। ਉਹ ਫਿਰ ਉਹਨਾਂ ਨੂੰ ਇੱਕ ਨੈਚੁਰਲੀ ਦੇਖੋ ਜਿਹੜਾ ਜਿਹਨੂੰ ਪ੍ਰੋਮੀਨੈਂਸ ਕੋਈ ਮਿਲਦੀ ਹੈ ਕਿਉਂ ਨੈਚੁਰਲੀ? ਹੁਣ ਅਸੀਂ ਕਪਤਾਨ ਹੈਗੇ ਹਾਂ, ਜੇ ਸਾਨੂੰ ਸਾਰੇ ਗੁੱਡ ਮਾਰਨਿੰਗ ਬੋਲਦੇ ਚੰਗਾ ਲੱਗਦਾ ਹੀ ਹੈ। ਰਾਈਟ। ਸੋ ਇਹ ਤਾਂ ਗੱਲ ਸਮਝ ਨਹੀਂ ਪਏਗੀ ਕਿ ਇਹ ਇਹ ਵੀ ਤੁਹਾਡਾ ਪਰਪਜ਼ ਇੱਥੇ ਸੰਗਤ ਨੂੰ ਜਾਗਰੂਕ ਕਰਨਾ ਜਾਂ ਸੰਗਤ ਨੂੰ ਲੁੱਟਣਾ ਹੈਗਾ। ਰਾਈਟ। ਸੋ ਅਗਲਾ ਪੜਾਅ ਜਿਹੜਾ ਬਣਿਆ ਜੀਣਾ ਦੇ, ਅਸੀਂ ਐਗਜ਼ਾਮਪਲ ਲੈ ਲੈਂਦੇ ਜਿੱਦਾਂ ਹਰ ਮਨੁੱਖ ਦੇ ਮਨ 'ਚ ਈਰਖਾ ਆਉਂਦੀ ਹੈ ਅਤੇ ਗੁਰਬਾਣੀ ਕਹਿੰਦੀ ਪਰਕਾ ਬੁਰਾ ਨਾ ਰਾਖੋ ਚੀਤ, ਤੁਮਕੋ ਦੁੱਖ ਨਹੀਂ ਭਾਈ ਉਮੀਦ। ਜਦੋਂ ਇਹ ਗੱਲ ਸਾਨੂੰ ਗੁਰਬਾਣੀ ਪੜ੍ਹ ਕੇ ਸਮਝ ਆਉਂਦੀ ਹੈ ਤਾਂ ਫਿਰ ਅਸੀਂ ਮਨ ਵਿੱਚੋਂ ਆਂਢ ਗੁਆਂਢ ਦਾ ਸ਼ਰੀਕੇ ਦਾ ਅਸੀਂ ਬੁਰਾ ਚਿਤ ਹੋਣਾ ਛੱਡ ਦਿੰਦੇ ਹਾਂ ਅਤੇ ਜੀਵਨ ਵਿੱਚੋਂ ਫਿਰ ਇੱਕ ਤਬਦੀਲੀ ਆਉਣੀ ਸ਼ੁਰੂ ਹੋ ਜਾਂਦੀ ਹੈ। ਫਿਰ ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਲੋਕ ਬੇਸ਼ੱਕ ਸਾਡੇ ਨਾਲ ਬੁਰਾ ਕਰਨ, ਪਰ ਅਸੀਂ ਉਹਨਾਂ ਦਾ ਭਲਾ ਕਰਨਾ, ਉਹਨਾਂ ਦਾ ਕਰਕੇ ਦੇਖਾਂਗੇ ਤਾਂ ਹੀ ਤਾਂ ਗੱਲ ਬਣੇਗੀ। ਅਤੇ ਜਦੋਂ ਤੱਕ ਅਸੀਂ ਰਸਤੇ ਦਾ ਪਤਾ ਲੱਗਿਆ, ਚੌਂਕ 'ਤੇ ਵੀ ਇਹ ਰਸਤਾ ਲੈਂਗਲੀ ਨੂੰ ਜਾਂਦਾ ਅਤੇ ਇਹ ਰਸਤਾ ਆਪਣੇ ਐਬਰਟਸਫੋਰਡ ਨੂੰ ਜਾਂਦਾ ਆ, ਇਹ ਰਸਤਾ ਕਿਤੇ ਵੈਨਕੂਵਰ ਨੂੰ ਜਾਂਦਾ, ਪਰ ਜਦੋਂ ਇਹ ਪੜ੍ਹ ਵੀ ਲਿਆ ਵੀ ਇਹ ਰਸਤਾ ਇੱਧਰ ਨੂੰ ਜਾਂਦਾ, ਪਰ ਜਦੋਂ ਤੱਕ ਉਸ ਰਸਤੇ ਦੀ ਗੱਡੀ ਮੋੜਾਂਗੇ ਨਹੀਂ ਤਦੋਂ ਤੱਕ ਅਸੀਂ ਉੱਥੇ ਨਹੀਂ ਪਹੁੰਚਾਂਗੇ। ਸੋ ਗੁਰੂ ਸਾਹਿਬ ਨੇ ਜਿਹੜੀ ਬਾਣੀ ਹੈ ਉਹ ਸਿਰਫ ਪੜ੍ਹਨ ਲਈ ਨਹੀਂ ਦਿੱਤੀ, ਉਹ ਕਮਾਉਣ ਲਈ ਦਿੱਤੀ ਹੈ। ਇੱਕ ਜੀਵਨ ਸ਼ੈਲੀ ਹੈ, ਇੱਕ ਸੋਚ ਦਾ ਇੱਕ ਤਰੀਕਾ ਹੈ, ਆਪਣੀ ਸੋਚ ਬਦਲਣੀ ਹੈ, ਆਪਣਾ ਨਜ਼ਰੀਆ ਬਦਲਣਾ ਅਤੇ ਆਪਣੀ ਕਿਰਿਆਵਾਂ ਵੀ ਬਦਲਣੀਆਂ ਅਤੇ ਜੀਵਨ ਕਿਵੇਂ ਜੀਣਾ। ਫਿਰ ਇੱਕ ਜਿਹੜਾ ਫਾਈਨਲ ਸਟੇਜ ਜਿਹੜਾ ਬਣ ਜਾਂਦਾ ਉਹਨੂੰ ਗੁਰਬਾਣੀ 'ਚ ਕਹਿੰਦੇ ਵੀ ਗੁਰਬਾਣੀ ਦਾ ਰੂਪ ਹੀ ਹੋ ਜਾਂਦਾ, ਜਿਹਦੇ ਬਾਰੇ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਸਤਿਗੁਰ ਕੀ ਬਾਣੀ ਸਤ ਸਰੂਪ ਹੈ ਗੁਰਬਾਣੀ ਬਣੀ ਬਣੀ ਹੈ। ਇਹ ਬਾਣੀ ਉਸ ਅਕਾਲ ਪੁਰਖ ਦਾ ਆਪਣਾ ਹੀ ਰੂਪ ਹੈ, ਵਾਹ ਵਾਹ ਬਾਣੀ ਨਿਰੰਕਾਰ ਹੈ ਕਿਸ ਜੇਵੜ ਅਵਰ ਨਾ ਹੋਏ। ਇਹਨੂੰ ਇਸ ਤਰ੍ਹਾਂ ਕਹਿ ਸਕਦੇ ਫਿਰ ਜਿਹੜਾ ਗੁਰਸਿੱਖ ਜੋ ਬਾਣੀ ਜੀਂਦਾ ਉਹ ਫਿਰ ਇੱਕ ਕਿਸਮ ਦਾ ਤੁਰਦਾ ਫਿਰਦਾ ਗੁਰਦੁਆਰਾ ਹੋ ਜਾਂਦਾ। ਉਹਨਾਂ ਬਾਰੇ ਲਿਖਿਆ ਵੀ ਕੇਤੀ ਛੁੱਟੀ ਨਾਲ, ਇਹੋ ਜਿਹੇ ਮਨੁੱਖ ਦੀ ਸੰਗਤ ਦੇ ਨਾਲ ਉਹ ਜਿੱਥੇ ਵੀ ਜਾਂਦਾ ਆਪਣੀ ਖੁਸ਼ਬੂ ਅਤੇ ਉਹ ਸਵਰਗ ਜਿਹੜਾ ਹੈ ਉਹ ਨਾਲ ਲੈ ਕੇ ਜਾਂਦਾ ਅਤੇ ਆਪਣੇ ਗੁਣਾਂ ਨੂੰ ਵੰਡਦਾ। ਬਹੁਤ ਖੂਬ ਜੀ, ਤੁਸੀਂ ਬਹੁਤ ਸਰਲ ਤਰੀਕੇ ਨਾਲ ਜਿਹੜੇ ਵੱਖਰੇ ਵੱਖਰੇ ਸਟੇਜਿਸ ਨੇ ਇਹਨਾਂ ਦਾ ਜ਼ਿਕਰ ਕੀਤਾ ਅਤੇ ਆਸ ਕਰਦੇ ਹਾਂ ਕਿ ਅਸੀਂ ਇਸ ਨੂੰ ਸਮਝ ਸਕਾਂਗੇ, ਕਿਉਂਕਿ ਬਹੁਤ ਸੋਹਣਾ ਲੱਗਦਾ ਜਦੋਂ ਸੁਣਦੇ ਹਾਂ, ਪਰ ਜਦੋਂ ਸਿਰ 'ਤੇ ਪੈਂਦੀ ਜਦੋਂ ਅਸੀਂ ਭੱਜਦੇ ਹਾਂ ਉਸ ਵਾਸਤੇ ਸਾਨੂੰ ਆਪ ਯਤਨ ਕਰਨੇ ਪੈਣੇ ਨੇ, ਨਾ ਕਿਸੇ ਗੁਰਦੁਆਰੇ ਨੇ ਨਾ ਕਿਸੇ ਸੰਸਥਾ ਨੇ ਕਰਨਾ ਹੈ, ਕਿਉਂਕਿ ਹਰ ਇੱਕ ਵਿਅਕਤੀ ਨੇ ਕਰਮੀ ਆਪੋ ਆਪਣੀ ਦੂਰ, ਉਹ ਜਿਹੜਾ ਅਸੀਂ ਕਹਿੰਦੇ ਹੈਗੇ ਕਿ ਹਰ ਇੱਕ ਵਿਅਕਤੀ ਨੇ ਆਪ ਆਪਣਾ ਉਹ ਕਰਮ ਜੋ ਹੈ ਉਸ ਦੇ ਨਾਲ ਅੱਗੇ ਤੁਰਨਾ ਹੈ। ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਨਾਲ ਹੀ ਕਰਦੇ ਹਾਂ ਜੀ ਅੱਜ ਦੇ ਇਸ ਪ੍ਰੋਗਰਾਮ ਦੀ ਇੱਥੇ ਹੀ ਸਮਾਪਤੀ। ਫੀਡਬੈਕ ਜ਼ਰੂਰ ਦੇਣਾ 604-603-7555, ਅਤੇ ਜੇਕਰ ਤੁਹਾਡੇ ਕੋਲ ਵੀ ਕੋਈ ਵਿਸ਼ਾ ਹੋਵੇ, ਕੋਈ ਸਵਾਲ ਹੋਵੇ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰਨਾ। ਲੈਣਾ ਆ ਗਿਆ, ਫਿਰ ਮੁਲਾਕਾਤ ਕਰਾਂਗੇ, ਤਦ ਤੱਕ ਗੁੱਡ ਬਾਏ।